बिस्मिल्लाहिर्रहमानिर्रहीम, अस्सलामु अलैकुम। उम्मीद करता हूँ मेरे तमाम बहन भाई बिल्कुल ठीक ठाक होंगे और अल्हम्दुलिल्लाह मैं भी बिल्कुल ठीक ठाक हूँ। और मैं दुआ करता हूँ हमारे देखने वाले चाहने वाले जहाँ भी रहें खुश रहें, आबाद रहें और हमेशा हंसते मुस्कुराते रहें। तो आज शाम की रूटीन आपके साथ शेयर करने जा रहे हैं, वो भी गर्मियों की। गर्मियों में ज़्यादातर हम जो हैं किस तरह से शाम की रोटी सालन वगैरह बनाते हैं या नहीं बनाते, तो आपके साथ जो है ये वाली रूटीन आज शेयर करेंगे। तो बेगम साहबा से पूछते हैं कि आज वो क्या पकाएंगी या पकाना भी नहीं है पहले की तरह। हाँ जी, शुक्र है मैं बिल्कुल ठीक ठाक हूँ। मैं दुआ करनी अब के मेरे बहन भाई बिल्कुल ठीक ठाक हो से। ते आज जड़ी है ना मैं रोटी पानी रान रहा जैसी पकाई नहीं है क्योंकि कल ऐसा सालन पका बच्चा बिल्कुल भी नहीं खादा। गर्मी है ना कोई नहीं सालन खांदे नहीं है बच्चे। दोपहर नु बस रोटी थोड़ी बहुत ही खांदे ने ते दोपहर नु से जूस बनाया सी ओ बच्चा नु पिवाया तो उस बाद च रोटी जड़ी है ना मुश्किल वाली बच्चे खासे। तामी मैं क्या चलो सालन ले आओ टल तू ते रोटियां भी उठू। मैं तो के कोई शक है की पका भी है तू कह रही है जवाब दे देता तू। पकाना तो बच्चा खाना नहीं है तो मोड़ देख ला मोड़ी कोई पकानी है ते होटल तो है ही ना। हाँ। की गीता है। पानी पिवाई रखा कर बेच डेसो। गर्मी दे ना बच्चे जेड़े है ना बड़े ही कमजोर हो जाते हैं पता नहीं कि अब्दुल वाब लिस्सा हो गया। रोटी पानी खाना नहीं होता नहीं पलटी जांदी बोड़दी कि नहीं हम ना ना कार पास करो मां ना लाओ मच्छी तू खा लाबा जेड़ी है मां नु जबरदस्ती मच्छियां दी तू ही खा तू तू आप खा रान दे खादा आपदी मच्छी मैं ना ते चलो ठीक है चलने आ मोटरसाइकिल कढ़ने आ बाहर। अस्सलामु अलैकुम भाई जान सालन दे दो 100 दा लिख दियो भाई जान अपनी पर्ची ले लो तो साडा सालन सानू दे दो। हां जी दाल ते जेड़ा अगले दिन दिता सी वो दे दो सालन तो बगैर टिक्कियां ते ए पता नहीं की चीज है कि सानू तो पता नहीं सैंडविच समोसे बाकी टिक्के कबाब भी है इन्होंने को इत्थे रोटियां तो अपने घरे है असी तो भाई सालन ही लैन आए। हाँ जी ताजियां रोटियां तंदूर दियां सालन तैयार हो गया। सालन जिहड़ा हैगा मैं ले लिया मोटरसाइकिल ना टंग लिया ते बाकी तुहानू होटल विखा दिंदे आ। हुण ए रोड हैगा जी गढ़ फतेह शाह रात हैगी ते आ होटल है जी तुसीं वेख सकदे हो। लो भाई जान तुसीं भी आ जाओ विच ते तुहानू टिक्के कबाब तो पहले ही विखाए ने लेकिन चलने हुण घर। घर मैं पहुंच आया सालन लै के ते रात हो चुकी बिल्कुल ते बेगम साहबा जेड़ी हैगी ओई मैनू डीग रोटियां पकाईयां कोई नी मां रोटियां हुण पकानियां ने पका मोड़ हुणे पकाईयां सालां ने भी तेज से आई ना कर लै बा पुत्र ना कर काफी देर करके आया ना कोई नी ओ इंदा स्टैंड जेड़ा हैगा कूलर दो स्टैंड भी कोई नी मिलिया बनिया बनाया उन्होंने कहा बना देवांगे तैनू सवेरे आवी क्योंकि कंगल जेड़ा समाल होना सी लोहा ओह उन्हां को पिया कोई नी सी वजन नहीं पिया सी ते ओ महंगा बड़ा बनो 2000 दा बन जाना सी तो मैं क्या माड़ा मोटा एंगल आना सुबह
ਤੇ ਉਹ ਤਕਰੀਬਨ 500-600 ਚ ਬਣਨਾ ਹੈਗਾ। ਮੈਂ ਚਲੋ ਠੀਕ ਹੈ, ਸਵੇਰ ਜਾ ਕੇ ਬਣਵਾ ਲਵਾਂਗੇ। ਤੇ ਚਲੋ ਠੀਕ ਹੈ, ਰੋਟੀਆਂ ਪਕਾ ਤੂੰ ਤੇ ਤੁਸੀਂ ਵੇਖ ਲਓ। ਸਾਡੀ ਜਿਹੜੀ ਰਾਤ ਹੋ ਚੁੱਕੀ ਬਿਲਕੁਲ ਹਨੇਰਾ, ਇੱਕ ਆਹ ਬੱਲਬ ਬਣਿਆ ਹੋਇਆ ਤੁਹਾਡੇ ਤੇ ਹੀ, ਜਿਹੜੀ ਹੈਗੇ ਅਸੀਂ ਵਲੋਗ ਬਣਾ ਰਹੇ ਹਾਂ। ਤੇ ਉਹ ਬਾਹਰ ਮੰਜੇ ਪਏ ਹੈਗੇ, ਆਹ ਮੋਟਰਸਾਈਕਲ ਖੜਾ ਹੈਗਾ। ਤੇ ਲੇਕਿਨ ਇਹ ਵਾਲੇ ਮੰਜੇ ਵੀ ਅਸੀਂ ਜਿਹੜਾ ਹੈ ਨਾ ਇਸ ਸਾਈਡ ਤੇ ਲੈ ਕੇ ਜਾਣਾ ਹੈਗਾ। ਇਸ ਸਾਈਡ ਤੇ ਦੀਵਾਰ ਦੀ ਪੱਲੀ ਸਾਈਡ ਕਿਚਨ ਦੇ ਨਾਲ ਅਸੀਂ ਰਾਤ ਨੂੰ ਸੌਂਦੇ ਹੁੰਦੇ ਹਾਂ, ਕਿਉਂਕਿ ਉੱਥੇ ਖੁੱਲੀ ਹਵਾ ਲੱਗਦੀ ਹੈ, ਇੱਥੇ ਹਵਾ ਲੱਗਦੀ ਨਹੀਂ ਹੈ ਬਿਲਕੁਲ। ਕਿੱਕਰ ਹੈਗਾ ਉੱਤੇ, ਕਿੱਕਰ ਤੇ ਕੀੜੇ ਹੈਗੇ, ਕੱਟ ਲੈਂਦੇ ਨੇ, ਵੱਢਦੇ ਨੇ, ਕੱਟਦੇ ਨੇ, ਮਸਾਂ ਜ਼ਹਿਰੀਲੇ ਕੀੜੇ ਹੈਗੇ ਕਿੱਕਰ ਤੇ, ਉਹ ਡਿੱਗਦੇ ਨੇ ਥੱਲੇ ਮੰਜੀਆਂ ਤੇ, ਉੱਥੇ ਥੱਲੇ ਸੀ ਤਾਂ ਨਹੀਂ ਸੌਂਦੇ। ਫਿਰ ਉਸ ਸਾਈਡ ਤੇ ਬਾਹਰ ਸੌਂਦੇ ਹਾਂ, ਬਾਹਰ ਤੁਹਾਨੂੰ ਵਿਖਾਉਂਦੇ ਹਾਂ ਕਿੱਥੇ ਅਸੀਂ ਸੌਂਦੇ ਹਾਂ। ਫਿਰ ਬਾਅਦ ਵਿੱਚ ਜਦੋਂ ਸੋਵਾਂਗੇ ਨਾ, ਹੁਣ ਰੋਟੀਆਂ ਪਕਾ ਲੈਂਦੀਆਂ ਨੇ, ਫਿਰ ਬਾਅਦ ਤੁਹਾਨੂੰ ਵਿਖਾਵਾਂਗੇ ਜਿੱਥੇ ਅਸੀਂ ਸੌਣਾ ਜਾ ਕੇ। ਤੇ ਲੈ ਬਾ ਸਾਲਨ ਡੋਲ ਜਾਣਾ ਕੰਮ ਵੇ ਕਹਿੰਦੇ। ਤੇ ਚਲੋ ਠੀਕ ਹੈ ਜੀ, ਰਾਤ ਨੂੰ ਅਸੀਂ ਰੋਟੀਆਂ ਕਿਵੇਂ ਪਕਾਉਣੇ ਤੁਹਾਨੂੰ ਵਿਖਾ ਦਿੰਨੇ ਹਾਂ। ਹੁਣ ਅਸੀਂ ਬੇਗਮ ਸਾਹਿਬਾ ਜਿਹੜੀ ਹੈਗੀ ਆਟਾ ਗੁੰਨ ਰਹੀ ਹੈ ਹੁਣ। ਅੱਜ ਤੁਹਾਨੂੰ ਇਹ ਮੈਂ ਤੁਹਾਨੂੰ ਦੱਸ ਦੇਵਾਂ, ਇੱਕ ਗੱਲ ਲੁਕਾਉਣੀ ਨਹੀਂ ਚਾਹੀਦੀ ਤੁਹਾਡੇ ਕੋਲ, ਤੇ ਤੁਹਾਨੂੰ ਦੱਸ ਹੀ ਦਿੰਨੇ ਆ। ਉਹ ਇਸ ਤਰ੍ਹਾਂ ਹੋਇਆ ਕਿ ਇਹਨੇ ਮੈਨੂੰ ਕਿਤੇ ਕਿਹਾ ਹੈ ਕਿ ਰੋਟੀਆਂ ਜਿਹੜੀਆਂ ਸਾਲਣ ਵੀ ਲੈ ਆਵੀਂ ਤੇ ਰੋਟੀਆਂ ਵੀ ਹੋਟਲ ਤੂੰ ਹੀ ਲੈ ਕੇ ਆਵੀਂ। ਤੇ ਮੈਨੂੰ ਸਾਲਣ ਦੀ ਤੇ ਸੁਰ ਆ ਗਈ ਸੀ ਤੇ ਰੋਟੀਆਂ ਦੀ ਜਿਹੜੀ ਨਾ ਸੁਰ ਕੋਈ ਨਹੀਂ ਆਈ ਸੀ, ਤੇ ਤਾਂ ਕਰਕੇ ਜਿਹੜੀਆਂ ਰੋਟੀਆਂ ਲੇਟ ਪੱਕ ਰਹੀਆਂ। ਚਲੋ ਕੋਈ ਗੱਲ ਨਹੀਂ, ਹੁਣ ਜਿਹੜਾ ਹੁਣ ਹੁਣੇ ਪਕਾ ਲੈਣੀ ਹੈਗੀ, ਉਧਰ ਅੱਗ ਬਾਲ ਦਿੱਤੀ ਏ ਤੰਦੂਰ ਦੇ ਵਿੱਚ, ਨਾਲੇ ਤੁਹਾਨੂੰ ਇਹ ਵੀ ਐਕਸਟਰਾ ਹੈਗਾ ਤੁਸੀਂ ਤੰਦੂਰ ਵਿੱਚ ਰੋਟੀਆਂ ਪਕਦੀਆਂ ਵੇਖ ਲਓ। ਤੇ ਮੈਂ ਜਿਹੜਾ ਹੈਗਾ ਹੁਣ ਉਸ ਸਾਈਡ ਤੇ ਜਿਹੜੇ ਤਾਰ ਲਾਉਣ ਲੱਗਿਆ, ਕਿਉਂਕਿ ਸਾਡੀ ਵਾਇਰਿੰਗ ਕੋਈ ਨਹੀਂ ਹੋਈ ਬਿਜਲੀ ਦੀ, ਐਕਸਟਰਾ ਤਾਰ ਹੈਗੀ ਇਹ ਵਾਲੀ ਜਿੱਧਰ ਸੋਣਾ ਨਾ ਜਾ ਕੇ, ਇਹ ਬੱਲਬ ਵਗੈਰਾ ਹੈਗੇ ਉੱਧਰ ਨੂੰ ਲਾਵਾਂਗੇ। ਉਹ ਉਸ ਉਹ ਜਿਹੜਾ ਸੁਰਾਖ ਨਜ਼ਰ ਆ ਰਿਹਾ ਹੈਗਾ ਉਹਦੇ ਵਿੱਚ ਪਰਲੀ ਸਾਈਡ ਤੇ, ਤੇ ਉਸ ਸਾਈਡ ਤੇ ਪਰਲੀ ਸਾਈਡ ਤੇ ਉੱਥੇ ਮੰਜੀਆਂ ਪਾਉਂਦਾ ਮੈਂ ਇਕੱਲਾ, ਫਿਰ ਇਹ ਆਟਾ ਗੁੰਨਦੀ ਪਈ ਹੈ ਇਸ ਜਗ੍ਹਾ ਤੇ ਜਿਹੜਾ ਹੈਗਾ ਰਾਤ ਨੂੰ ਅਸੀਂ ਸੌਂਦੇ ਹੁੰਦੇ ਹਾਂ। ਬੇਗਮ ਸਾਹਿਬਾ ਜਿਹੜੀ ਹੈਗੀ ਉਹ ਮੰਜਾ ਛੱਕ ਕੇ ਲਿਆ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਪੱਖਾ ਚਲਾਈਦਾ, ਇਸ ਸੋਚ ਦੇ ਵਿਚ ਪੱਖਾ ਲਾ ਕੇ ਚਲਾ ਲਈਦਾ, ਤੇ ਬਾਕੀ ਫਿਰ ਮੰਜੀਆਂ ਪਾ ਕੇ ਖਾਂਦੇ ਪੀਂਦੇ ਆ, ਤੁਹਾਨੂੰ ਉਸ ਟਾਈਮ ਵਿਖਾਵਾਂਗੇ। ਇਸ ਤਰ੍ਹਾਂ ਦੀ ਜਿਹੜੀ ਰਾਤ ਦੀ ਰੂਟੀਨ ਹੈਗੀ ਤੁਹਾਨੂੰ ਤਕਰੀਬਨ ਕਿਸੇ ਵੀ ਨਹੀਂ ਵਿਖਾਈ ਹੋਣੀ, ਜਿਸ ਤਰ੍ਹਾਂ ਦੀ ਤੁਹਾਨੂੰ ਮੈਂ ਵਿਖਾ ਰਿਹਾ ਰਾਤ ਦੀ ਰੂਟੀਨ, ਬਿਲਕੁਲ ਰਾਤ ਦੀ ਰੂਟੀਨ ਹੀ ਹੈਗੀ। ਹੁਣ ਡੀਗਰ ਦਾ ਟਾਈਮ ਹੋਵੇ ਤੇ ਰਾਤ ਦੀ ਰੂਟੀਨ ਤੁਹਾਨੂੰ ਵਿਖਾਈ, ਉਹ ਤਾਂ ਨਹੀਂ ਚੰਗੀ ਗੱਲ ਹੈਗੀ, ਰਾਤ ਦੀ ਰੂਟੀਨ ਰਾਤ ਨੂੰ ਵਿਖਾਣੀ ਤੁਹਾਨੂੰ, ਤੁਸੀਂ ਯਾਦ ਵੇਖੋ ਰਾਤ ਦੀ ਰੂਟੀਨ ਜੀ। ਹਲੇ ਰੋਟੀਆਂ ਖਾ ਕੇ ਤੇ ਫਿਰ ਬਿਸਤਰੇ ਇੱਥੇ ਬਣਾਵਾਂਗੇ, ਫਿਰ ਸੋਵਾਂਗੇ ਇਸ ਜਗ੍ਹਾ ਤੇ। ਅੱਲਾ ਕਰੇ, ਚਲੋ ਬਿਜਲੀ ਚਲੀ ਵੀ, ਬਿਜਲੀ ਹੈ ਜਾਣ ਵਾਲੀ ਵੈਸੇ, ਚਲੋ ਠੀਕ ਏ, ਚੱਲਨੇ ਆ ਚੱਲ ਕੇ ਹੁਣ ਰੋਟੀਆਂ ਪਕਾਉਂਦੇ ਆ, ਸਹੀ ਹੈ। ਤੇ ਅਸੀਂ ਹੁਣ ਪਕਾ ਰਹੇ ਆ ਜੀ ਰੋਟੀਆਂ, ਤੁਸੀਂ ਵੇਖ ਸਕਦੇ ਹੋ ਅੱਧੀ ਰਾਤ ਨੂੰ ਰੋਟੀਆਂ ਪਕਾ ਰਿਹਾ, ਨਹੀਂ ਅੱਧੀ ਰਾਤ ਕੋਈ ਨੀ ਹੈਗੀ, ਤਕਰੀਬਨ 7:10-20 ਹੋਣੇ ਨੇ। ਤੇ ਵੇਖ ਸਕਦੇ ਹੋ ਅੱਗ ਦੇ ਨਜ਼ਾਰੇ ਤੇ ਰੋਟੀਆਂ, ਹਾਂਜੀ ਇਹ ਰਾਤ ਦੀ ਰੂਟੀਨ, ਰਾਤ ਨੂੰ ਇਸ ਤੇ ਇਸੇ ਤਰ੍ਹਾਂ ਰੂਟੀਨ ਹੁੰਦੀ, ਅੱਗ ਵੇਖ ਸੋਹਣੀ ਕਿੱਡੀ ਲੱਗਦੀ ਪਈ ਹੈ, ਸਹੀ ਗੱਲ ਹੈ, ਚਮਕਦੀ ਪਈ ਹੈ ਵਿੱਚ, ਰੋਟੀਆਂ ਜਿਹੜੀਆਂ ਹੈਗੀਆਂ ਪੱਕ ਰਹੀਆਂ ਨੇ, ਤਿਆਰ ਹੋ ਰਹੀਆਂ ਨੇ ਆਸਤਾ ਆਸਤਾ, ਤੁਸੀਂ ਵੇਖ ਸਕਦੇ ਹੋ। ਤੇ ਰਾਤ ਦੀ ਰੂਟੀਨ ਇਹਨੂੰ ਆਉਂਦੇ ਨੇ, ਕਿਸੇ ਨੂੰ ਨਹੀਂ ਪਤਾ ਤੇ ਅੱਜ ਵੇਖ ਲਓ ਰਾਤ ਦੀ ਰੂਟੀਨ, ਬਿਲਕੁਲ ਗੁੱਪ ਹਨੇਰਾ ਤੁਸੀਂ ਵੇਖ ਸਕਦੇ ਹੋ। ਉਹ ਪੱਕ ਗਈ ਸਾਹਮਣੇ ਵਾਲੀ ਰੋਟੀ, ਹੋ ਗਈ ਤਿਆਰ, ਹਾਂਜੀ ਇਹ ਰਾਤ ਦੀ ਰੂਟੀਨ ਦੀ ਰਾਤ ਦੀ ਰੋਟੀ ਲਓ ਜੀ, ਇਹ ਵੇਖੋ ਜੀ ਰਾਤ ਦੀ ਰੋਟੀ, ਰਾਤ ਦੀ ਰੂਟੀਨ ਦੀ ਰੋਟੀ, ਚਲੋ ਠੀਕ ਹੈ ਹੁਣ ਚੱਲਨੇ ਆ ਉੱਥੇ ਮੰਜੇ ਬਿਸਤਰੇ ਬਣਾਉਂਦੇ ਆ, ਫਿਰ ਖਾਵਾਂਗੇ ਤੇ ਫਿਰ ਤੁਹਾਨੂੰ ਵਿਖਾਉਂਦੇ ਆ। ਪੱਖਾ ਜਿਹੜਾ ਹੈਗਾ ਅਸੀਂ ਲਾ ਦਿੱਤਾ ਸਾਈਡ ਤੇ,
ਤੇ ਅਬਦੁਲ ਵਾਹਬ ਕੀ ਆਂਦਾ ਅਬਦੁਲ ਵਾਹਬ ਆਂਦਾ ਮੈਨੂੰ ਕਾਣਾ ਦੇ ਇਹ ਰੋਟੀ ਆ ਰੋਟੀ ਆ ਤੇਰੇ ਹਲੇ ਖਾਣ ਦਾ ਟਾਈਮ ਨਹੀਂ ਹੋਇਆ ਬੱਚਾ ਰੋਟੀ ਦਾ ਗੰਜੇ ਉਹ ਗੰਜੇ ਨਹੀਂ ਸਾਲਣੇ ਗੰਜਾ ਕੀ ਆਂਦਾ ਗੰਜੇ ਇਹ ਵੀ ਫੁਲਕੇ ਖਾਂਦਾ ਏ ਤੇ ਸਾਡਾ ਜਿਹੜਾ ਹੈ ਨਾ ਹੁਣ ਰੋਟੀ ਦਾ ਟਾਈਮ ਹੋ ਗਿਆ ਤੇ ਤੁਸੀਂ ਵੇਖ ਸਕਦੇ ਹੋ ਸਾਲਣ ਮੈਂ ਲੈਂਦਾ ਸੀ ਦਾਲ ਦਾ ਤੇ ਵੀ ਥੋੜ੍ਹਾ ਬਹੁਤਾ ਗੋਸ਼ਤ ਗੁਸ਼ਤ ਥੋੜ੍ਹਾ ਪਾ ਕੇ ਉਹਨਾਂ ਦੇ ਤਾ ਸੀ ਤੇ ਹੁਣ ਅਸੀਂ ਖਾ ਰਹੇ ਹਾਂ ਤੁਸੀਂ ਵੇਖ ਸਕਦੇ ਹੋ ਤੇ ਹਾਂ ਬਿਸਤਰੇ ਵਗੈਰਾ ਵੀ ਜੇ ਸਾਡੇ ਆ ਵੇਖ ਲਓ ਗਰੀਬੀ ਦਾਵਾ ਦੇ ਆ ਨੋਰਮਲ ਜੇ ਬਿਸਤਰੇ ਹੈਗੇ ਬਿਲਕੁਲ ਨੋਰਮਲ ਜੇ ਬਿਸਤਰੇ ਹੈ ਤੂੰ ਚਾਹੀ ਖਲੋਤੀ ਮੇਰੀ ਉੱਥੇ ਰੱਖ ਦੇ ਪਰਾਂ ਤੇ ਇਹ ਵਾਲੀ ਜਿਹੜੀ ਹੈਗੀ ਆਹ ਬਿਸਤਰਾ ਮੇਰਾ ਜਿਹੜਾ ਆਹ ਤੁਸੀਂ ਵੇਖ ਰਹੇ ਹੋ ਮੰਜਾ ਬਿਸਤਰਾ ਤੇ ਇਹ ਸੈਂਟਰ ਵਾਲਾ ਜਿਹੜਾ ਹੈਗਾ ਅਬਦੁਲ ਰਹਿਮਾਨ ਦਾ ਤੇ ਇਹ ਜਿਹੜਾ ਹੈਗਾ ਇਹ ਫਰੰਟ ਵਾਲਾ ਇਹਦੇ ਤੇ ਇਹ ਦੋ ਮੇਰੀਆਂ ਜਿਹੜੀ ਬੱਚੀਆਂ ਹੈਗੀਆਂ ਬੇਟੀਆਂ ਉਹ ਸੌਂਦੀਆਂ ਨੇ ਤੇ ਅਬਦੁਲ ਵਹਾਬ ਤੇ ਉਹਨਾਂ ਦੀ ਮਾਂ ਹਾਂ ਇਹ ਚਾਰ ਦਿਨ ਤੇ ਛੋਟੇ ਛੋਟੇ ਸਹਿ ਜਾਂਦੇ ਨੇ ਇੱਥੇ ਨਾਲ ਇਹ ਮਾਂ ਤੋਂ ਬਗੈਰ ਨਹੀਂ ਸਮਝਦੀ ਇਹ ਜਿਹੜੀ ਬੈਠੀ ਹੋਈ ਇਹ ਮਾਂ ਤੋਂ ਬਗੈਰ ਨਹੀਂ ਸਮਝਦੀ ਤੇ ਬਸ ਸਾਡੀ ਇਹੀ ਆਏਗੀ ਸੀ ਨਾਈਟ ਦੀ ਰੂਟੀਨ ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ ਅਸੀਂ ਰਾਤ ਨੂੰ ਰੋਟੀ ਪਾਣੀ ਖਾ ਕੇ ਤੇ ਇੱਥੇ ਸੌ ਜਾਂਦੇ ਹਾਂ ਤੇ ਕੋਈ ਜਿਹੜਾ ਨਾ ਟੀਵੀ ਟੂਵੀ ਕੋਈ ਨਹੀਂ ਵੇਖਦੇ ਤੇ ਬਸ ਗਰਮੀ ਬਹੁਤ ਜ਼ਿਆਦਾ ਹੈਗੀ ਟੀਵੀ ਅੰਦਰ ਰੱਖਿਆ ਹੋਇਆ ਤੇ ਇੱਥੇ ਬਾਹਰ ਲਾਈਟ ਦਾ ਇੰਤਜ਼ਾਮ ਕੋਈ ਨਹੀਂ ਹੈ ਤੇ ਤਾਂ ਕਰਕੇ ਟੀਵੀ ਫਿਰ ਕੋਈ ਨਹੀਂ ਅਸੀਂ ਵੇਖਦੇ ਗਰਮੀ ਚ ਟੀਵੀ ਵੇਖਣਾ ਜ਼ਰੂਰੀ ਨਹੀਂ ਹੈਗੀ ਆਪਣੀ ਜਾਨ ਦੀ ਬਚਤ ਕਰਨਾ ਜ਼ਰੂਰੀ ਹੈ ਤੇ ਚਲੋ ਠੀਕ ਹੈ ਇਜਾਜ਼ਤ ਦਿਓ ਇਨਸ਼ਾਅੱਲਾ ਨੈਕਸਟ ਵਲੌਗ ਦੇ ਵਿੱਚ ਜ਼ਰੂਰ ਮੁਲਾਕਾਤ ਹੋਵੇਗੀ ਮੈਂ ਦੁਆ ਕਰਨਾ ਸਾਡੇ ਵੇਖਣ ਵਾਲੇ ਸਾਰੇ ਭੈਣਾਂ ਭਾਈ ਜਿੱਥੇ ਵੀ ਰਹਿਣ ਖੁਸ਼ ਰਹਿਣ ਆਬਾਦ ਰਹਿਣ ਹਮੇਸ਼ਾ ਹੱਸਦੇ ਮੁਸਕਰਾਉਂਦੇ ਰਹਿਣ ਤੇ ਇਸੇ ਛੋਟੀ ਸਾਰੀ ਵਲੌਗ ਦੇ ਨਾਲ ਔਰ ਦੁਆ ਦੇ ਨਾਲ ਇਜਾਜ਼ਤ ਦਿਓ ਇਨਸ਼ਾਅੱਲਾ ਨੈਕਸਟ ਵੀਡੀਓ ਨੂੰ ਮੁਲਾਕਾਤ ਹੋਵੇਗੀ ਖੁਦਾ ਹਾਫਿਜ਼ ਅੱਲਾ ਹਾਫਿਜ਼ ਅਬਦੁਲ ਵਹਾਬ ਅਬਦੁਲ ਵਹਾਬ ਨੂੰ ਪਿਆਸ ਪਾਣੀ ਚ ਮਸਰੂਫ ਇਹਦਾ ਗੰਜਾ ਚੰਗਾ ਕਰਾਇਆ ਵੈਸੇ ਹੁਣ